ਵੈਲਕਮ ਬੈਕ, ਦਿਸ ਇਜ਼ ਗਿਲ ਬ੍ਰੈਂਡ। ਸਾਰਿਆਂ ਦਾ ਸਵਾਗਤ ਆ ਮੇਰੇ ਚੈਨਲ 'ਤੇ। ਸੋ ਗਾਈਸ, ਅੱਜ ਆਪਾਂ 135 ਸੀਸੀ ਦੀ ਰੀਅਲ ਮਾਈਲੇਜ ਟੈਸਟ ਕਰਾਂਗੇ, ਨਾਲ ਇਹਦੀ ਰਾਈਡ ਕਰਾਂਗੇ ਡਿਕਸ ਬ੍ਰੇਕ ਵਾਲੇ ਦੀ। 1 ਲੀਟਰ ਪੈਟਰੋਲ ਆਪਾਂ ਲੈ ਲਿਆ ਬੋਤਲ 'ਚ, ਪਾਵਾਂਗੇ ਇਹਦੇ ਵਿੱਚ। ਸੋ ਨਾਲੇ ਸਿਟੀ 'ਚ ਘੁੰਮਾਂਗੇ, ਦੇਖਦੇ ਹਾਂ ਕਿੰਨੇ ਕਿਲੋਮੀਟਰ ਚੱਲੂਗਾ। ਸੋ ਨਵੀਂ ਕਿੱਟ ਦੇ ਵਿੱਚ ਯਾਮਾ ਵਾ, ਨਵੀਂ ਕਿੱਟ ਹਲੇ ਨਵੀਂ ਪਾਈ ਆ, ਇਹਨੂੰ ਆਪਾਂ ਜ਼ਿਆਦਾ ਫਾਸਟ ਨਹੀਂ ਚਲਾਵਾਂਗੇ। ਸੋ ਇਹਨੂੰ ਆਪਾਂ ਰੱਖਾਂਗੇ 40-50 ਦੀ ਸਪੀਡ 'ਚ, ਰੀਅਲ ਮਾਈਲੇਜ ਟੈਸਟ ਕਰਾਂਗੇ ਅੱਜ ਦੀ। ਨਾਲੇ ਤੁਹਾਨੂੰ ਵੀ ਘੁਮਾਉਣਾ ਜਲੰਧਰ ਸਿਟੀ। ਸੋ ਵੀਡੀਓ ਨਾਲ ਜੁੜੇ ਰਹੋ। ਪਹਿਲਾਂ ਆਪਾਂ ਪਾਉਂਦੇ ਹਾਂ ਇਹਦਾ ਪੈਟਰੋਲ, ਫਿਰ ਉਸ ਤੋਂ ਬਾਅਦ ਲਾਉਂਦੇ ਇਹਦੀ ਰਾਊਂਡ। ਪੈਟਰੋਲ ਬਹੁਤ ਜ਼ਿਆਦਾ ਮਹਿੰਗਾ ਹੋ ਚੁੱਕਾ ਵਾ। ਸੋ ਗਾਈਸ, ਤੁਹਾਨੂੰ ਪਤਾ ਹੀ ਹੋਣਾ, ਇਸ ਕਰਕੇ ਆਪਾਂ ਸਿਰਫ 1 ਲੀਟਰ ਨਾਲ ਇਹਦੀ ਮਾਈਲੇਜ ਟੈਸਟ ਕਰਾਂਗੇ। ਸੋ ਗਾਈਸ, ਹੁਣ ਆਪਾਂ ਪੈਟਰੋਲ ਪਾਉਂਦੇ ਪਹਿਲਾਂ। ਹੋਣੀ 35-40 ਪੈਟਰੋਲ ਆਪਾਂ ਪਾ ਲਿਆ ਵਾ, ਹੁਣ ਆਪਾਂ ਨਿਕਲਦੇ ਹਾਂ ਰਾਊਂਡ 'ਤੇ। ਸੋ ਤੁਸੀਂ ਵੀ ਨਾਲ ਰਾਈਡਿੰਗ ਦਾ ਇੰਜੋਏਮੈਂਟ ਕਰੋ। ਸੋ ਗਾਈਸ, ਚਲੋ ਹੁਣ ਆਪਾਂ ਇਹਨੂੰ ਸਟਾਰਟ ਕਰਦੇ ਹਾਂ। ਆਪਾਂ ਪਹਿਲਾਂ ਮੀਟਰ ਰਨਿੰਗ ਚੈੱਕ ਕਰਾਂਗੇ ਇਹਦੀ, 0076776 ਕਿਲੋਮੀਟਰ 'ਤੇ ਆ। ਹੁਣ ਆਪਾਂ ਗਾਈਸ ਨਿਕਲਦੇ ਹਾਂ ਇਹਨੂੰ ਲੈ ਕੇ। ਸੋ ਆਵਾਜ਼ ਮੇਰੀ ਆਊਗੀ ਥੋੜ੍ਹੀ ਜਿਹੀ, ਕਿਉਂਕਿ ਬਾਈਕ ਦੀ ਥੋੜ੍ਹੀ ਨੋਇਸ ਜ਼ਿਆਦਾ ਵਾ। ਆਪਾਂ ਇਹਨੂੰ ਮਫਲਰ ਵਿਦਆਊਟ ਮਫਲਰ ਨਹੀਂ ਯੂਜ਼ ਕਰਾਂਗੇ, ਇੱਦਾਂ ਹੀ ਕਰਾਂਗੇ। ਗਾਈਸ, ਆਪਾਂ ਇਹਨੂੰ ਸਿਟੀ 'ਚ ਯੂਜ਼ ਕਰਾਂਗੇ, ਤੋ ਮੇਰੀ ਆਵਾਜ਼ ਥੋੜ੍ਹੀ ਜਿਹੀ ਇੱਦਾਂ ਹੀ ਆਊਗੀ। ਹੁਣ ਆਪਾਂ ਇਹਨੂੰ ਪਹਿਲਾਂ ਸਿਟੀ 'ਚ ਯੂਜ਼ ਕਰਦੇ ਹਾਂ ਹਲੇ।
ਕਿਲੋਮੀਟਰ ਕੰਪਲੀਟ, ਹੁਣ ਦੇਖਦੇ ਹਾਂ ਕਿੰਨੇ ਕਿਲੋਮੀਟਰ ਹੋਰ ਚੱਲਦੀ ਆ ਬਾਈਕ। ਸੋ ਆਪਣਾ ਫਾਈਨਲੀ ਹਲੇ ਤੇਲ ਹੈਗਾ ਵਾ ਵਿੱਚ, ਆਪਾਂ ਹੁਣ ਰੁਕ ਗਏ ਹਾਂ ਕਿਉਂਕਿ ਸਾਰੀ ਰੋਡ ਬੰਦ ਆ, ਕਿਉਂਕਿ ਪੁਲਿਸ ਵਾਲਿਆਂ ਨੇ ਰੋਡ ਬੰਦ ਕੀਤੇ ਪਏ ਆ। ਹੁਣ ਆਪਾਂ 1 ਲੀਟਰ ਤੇਲ ਨਾਲ 20 ਕਿਲੋਮੀਟਰ ਚਲਾਤਾ ਵਾ, ਹੁਣ ਦੇਖਦੇ ਇਹਦੇ 'ਚੋਂ ਕਿੰਨਾ ਤੇਲ ਬਚਦਾ। ਸੋ ਨਾ ਬਾਕੀ ਐਸਟੀਮੇਟ ਲਗਾਵਾਂਗੇ ਕਿ ਕਿੰਨੇ ਕਿਲੋਮੀਟਰ ਦੀ ਐਵਰੇਜ ਹੈ ਇਹਦੀ, 135 ਦੀ। ਚਲੋ ਹੁਣ ਆਪਾਂ ਤੇਲ ਦੇਖਦੇ ਕਿੰਨਾ ਇਹਦੇ 'ਚ ਬਾਕੀ ਬਚਿਆ 1 ਲੀਟਰ 'ਚੋਂ। ਪੈਟਰੋਲ ਇਹਦੇ 'ਚ ਥੋੜ੍ਹਾ ਜਿਹਾ ਨਿਕਲਿਆ ਵਾ ਅਤੇ ਆਪਾਂ ਇਹਦੇ ਵਿੱਚ ਵਾਪਸ ਪਾ ਦਿੱਤਾ। ਸੋ ਰੀਅਲ ਮਾਈਲੇਜ ਦੀ ਆਹ ਟੈਸਟ ਕੀਤੀ ਅੱਜ, ਕਿਉਂਕਿ ਆਪਾਂ ਇਹਨੂੰ ਥੋੜ੍ਹੀ ਫਾਸਟ ਵੀ ਚਲਾਇਆ, ਸਲੋ ਵੀ ਚਲਾਇਆ। ਸਿਟੀ ਦੇ ਵਿੱਚ ਇਹਦੀ ਮਾਈਲੇਜ ਲੋਕਲ ਦੀ ਦਊਗਾ ਤੁਹਾਨੂੰ 25 ਦੀ ਐਵਰੇਜ ਦਊਗਾ, ਅਤੇ ਹਾਈਵੇ 'ਤੇ ਦਊਗਾ ਤੁਹਾਨੂੰ 27 ਤੋਂ 28 ਦੀ। ਸੋ ਗਾਈਸ ਇੱਦਾਂ ਵੀਡੀਓ ਨਾਲ ਜੁੜੇ ਰਹੋ, ਮਿਲਦੇ ਅਗਲੀ ਵੀਡੀਓ 'ਚ। ਲਵ ਯੂ ਸਾਰਿਆਂ ਨਾਲ, ਬਾਏ ਬਾਏ।